بسم اللہ الرحمن الرحیم. السلام علیکم دوستو، میرے پیارے بھائیو. دوستو آج تہاڈے واسطے پھر مزید ویڈیو لے کے حاضر ہوئے ہاں، تو انشاءاللہ حاضر ہوتا رہاں گا. دوستو آج تہاڈے واسطے کوئی دو مجھاں نے، ایک گاں تے کچھ وچھیاں وچھیاں دی ویڈیو لے کے حاضر ہوئے ہیں. دوستو انشاءاللہ دوستو اپنی پوری کوشش ہے کہ تھانوں اچھے تو اچھے جانور وکھائیے، تھوڑے واسطے اچھے تو اچھے جانور لے کے آئیے. تھوڑا جا دوستو بہت گرمی ہے، یقین منو پاکستان بہت گرمی. جڑے لوگ پاکستان ہے نے یا جنہیں مال ڈنگر رکھے ہے وہ انہیں چیزوں کو جانتے ہیں سمجھتے ہیں. اسی دوستو جڑے لوگ باہر بیٹھے ہاں اے سیاں تھلے، اسی پھر بھی انہیں چیزوں نہیں سمجھتے. تے باقی انشاءاللہ دوستو اللہ پاک بہتر کرے دا، خیر ہونی چاہی دی ہے، خیر ہوئے. تے دوستو انشاءاللہ جے تہاڈی دعاواں رات رہیاں، تہاڈی دعاواں ساڈے نال رہیاں، تہاڈا ساتھ رہیا، تہاڈی رہنمائی رہی، تسی حوصلہ افزائی کردے رہے، تے انشاءاللہ تہاڈے واسطے اچھے تو اچھے جانور لیاندے رہاں، تے مقول قیمت دے جانور لیاندے رہاں، تے تہانوں دکھاندے رہاں. دوستو میں تہاڈا پائی، تہاڈا میزبان عمران اسلم وڑیچ، ضلع سرگودا، تھانہ جھاوریاں، چک حیات پور. تو دوستو دوستو ایم آئی دی ویڈیو کل لگی سی پہلن چوٹی، 1,65,000 دی ڈیمانڈ سی. اے دوستو کل ہی ویگی سی سیال کوٹ دے نے پائی، اور نام نہیں یاد، تے انہیں خریدی چوٹی کل ہی ہو گئی سی گل انہوں دی، تے 1,60,000 دی انہوں نال فائنل ہوئی سی سیال کوٹ جانی چوٹی. تے اللہ پاک انہیں نصیب کرے، چونی پیڑی چگڑی دے رہے جی. تے باقی انشاءاللہ اللہ پاک بہتر کرے دا جی، خیر ہوئے، اللہ پاک ایسے سالم میں کرے جی. بہت مقول قیمت تے بہت اچھا تے سستا جانور سی، اللہ انہوں دے نصیب کرے جی. تے اللہ جی سال امے کرے، تے اللہ کرے خیر ہوئی عافیت نال پہنچے. اے صبح ہی دوستو لدائی ہے کہ چلو ٹھنڈ کے چ انہاں دی پہنچ جائے، تے گڈیاں لیاں دا بڑا مسئلہ ہوندا ہے، لبدے ٹائم ہی انہاں کو کوئی نہیں. ایک اور ماجے ہوئی تہانوں وکھانے ہاں دوستو. اے ماجے دوستو اے کچھ دن پہلے چاڑی سی مجھ، میرے بہت پسند سی مجھ، حاجی ہوراں کل دے چھڈی ہے، بندے پوان نہیں ہوئے. حاجی ہوراں میں کہا تے آج سب مجھ کار رکھ لو، مجھ لسی سی لیکن مجھ بہت نسل والی تے دودھ والی مجھ سی. آج دی انہیں دے دیتی ٹھیک ہے، اللہ انہیں نصیب کرے. تے میں تے پھر والدین ماپیاں پیچھے بندہ کی انہوں نے کچھ نہیں سی ہے سکتے. میں آخیا سی مجھ کار رکھ لو آئی صاحب، ایک ادھا سی ڈنگر مجھ ساڈی، وہ بھی تمہوں اپنی مجھ بھی انشاءاللہ بخان دے. ایک مجھ ہے ساڈے گھر اپنے گھر واسطے، ایک ہور رکھنی سی کہ چلو مجھ ماڑی تاڑی ہے، چنگی نسل چنگی، چلو نظام چلتا رہے گا تیار. تے کون مجھ لی دیہڑے ہفتہ دس دیہڑے کر دی ساری مجھ. دوستو تقریباً 8ویں مہینہ ہے انہوں، تو بہت اچھی مجھ 18-20 کلو دودھ دے لیندی، لنڈی مجھ ہے سینگ وڈے وڈے. وہ ان شاء اللہ تمہوں اج وہ مجھ وکھان دے اپنی مجھ، کٹا بھی وہ ہے، اگلی کٹی بھی ایک سارے کول ہے، ایک ہور سڈا بھی رکھے ہے، وہ بھی ان شاء اللہ تمہوں سارے جانور اِسی وکھان دے ان شاء اللہ ان شاء اللہ. دوستو یہ مجھ سون والی ہے، یہ بھی ویچی ہے 1,75,000 دی. میرے خیال ہے کوئی گھٹ ودھ ہی ہونے، گھٹ کو نہیں ہو سکتے. تو ایتھے اج انہوں جنہ مین دسیا انہیں دیتی اتے، تو کل ایسا سودا ہویا سانے، اج میرا خیال ہے لوڈ ہوندی بھی. بہت بہت نسل والا جانور ہے میرے حساب، باقی سب میرے نال بڑے بندے سیانے نے. تو اللہ پاک دوستو نصیب کرے انہوں نے چونی پینی چگنی دے نے جی، جتھے بھی چلیاں نے جہے جانور جاندے نے اللہ پاک نصیب کرے نے جی. اللہ پاک چونیاں پینیاں چگنیاں دے نے جی، دعا گواں جی، دعا کرنی چاہیے. اللہ پاک خیر ہوئی آفر نہ لے جی، ہر بندہ پیسے بھرتا ہے جی، تو ہر بندہ فائدہ سوچ کے لینا ہے، اگوں اللہ پاک بہتر جاندا دوستو. تو دوستو تہاڈے اگے اگے بھی ریکویسٹ کری دیے، پھر بھی کران دے آمین کہہ چھڑیا کرو، دعا دینے اسی بھی دعا دینے تسی بھی دے آیا کرو. باقی گلاں اللہ پاک بہتر جان دے، اللہ تے چھڑ دینی چاہیے نے کچھ. تے اللہ پاک انہاں نوں اے جانور نصیب کرے جی. اللہ پاک اے تین جانور جا رہے نے خیر ہو عافیت نال جی، انہاں دے گھر پہنچن. وہ مائی دوجے گھر دی اے، اے میرا پنڈی جانور چلے نے. تے اللہ پاک انہاں نوں نصیب کرے دوستو، تے اسی دعا کر سکنے ہاں. تے جنہ کو ساڈے کول ہویا انشاءاللہ اپنی پوری کوشش کرتے رہاں. تے دوستو اپنے چینل مویشی منڈی نو لائک کر لو، سبسکرائب کر لو، تاکہ تہاڈے تک ساڈے مزید جانوراں دی ویڈیو جڑیاں نے پہنچدیاں رہن. دوستو انسان کوشش کر سکدا ہے
ਤੇ ਅਸੀਂ ਇਨਸ਼ਾਅੱਲਾ ਕਰਦੇ ਰਵਾਂਗੇ। ਇਸ ਤੋਂ ਇਲਾਵਾ ਦੋਸਤੋ ਤੁਹਾਨੂੰ ਰਿਕੁਐਸਟ ਕਰੀ ਦੀਏ, ਫਿਰ ਵੀ ਅਸੀਂ ਕਰਦੇ ਰਵਾਂਗੇ, ਵੀਡੀਓ ਲਾਈਕ ਕਰ ਦਿਆ ਕਰੋ ਅਤੇ ਕੁਝ ਨਹੀਂ ਜਾਂਦਾ, ਇਸ ਚੀਜ਼ ਦਾ ਹੌਸਲਾ ਅਫਜ਼ਾਈ ਹੋ ਜਾਂਦੀ ਸਾਡੀ, ਅਤੇ ਇਨਸ਼ਾਅੱਲਾ ਇਨਸ਼ਾਅੱਲਾ ਤੁਹਾਨੂੰ ਘਰ ਬੈਠੇ ਅੱਛੇ ਤੋਂ ਅੱਛਾ ਜਾਨਵਰ ਵੇਖਣ ਵਾਸਤੇ ਅਤੇ ਲੈਣ ਵਾਸਤੇ ਮਿਲਦਾ ਰਹੇਗਾ। ਬਾਕੀ ਦੋਸਤੋ ਸੌਦਾ ਨਸੀਬ ਦਾ, ਬਾਕੀ ਨਾ ਨਸੀਬ, ਅੱਲਾ ਪਾਕ ਸਭ ਦੇ ਅੱਛੇ ਕਰੇ, ਅੱਲਾ ਪਾਕ ਬਿਹਤਰ ਕਰੇ, ਬਿਹਤਰ ਤੋਂ ਬਿਹਤਰ। ਅਤੇ ਦੋਸਤੋ ਸਾਡੀ ਲੋਕੇਸ਼ਨ ਮੈਂ ਅੱਗੇ ਦੱਸ ਚੁੱਕਾ, ਜ਼ਿਲ੍ਹਾ ਸਰਗੋਧਾ, ਥਾਣਾ ਜਾਵਰੀਆਂ, ਚੱਕ ਹਜ਼ਾਰਪੁਰ, ਪੰਜਾਬ, ਪਾਕਿਸਤਾਨ। ਦੋਸਤੋ ਲੋਕੇਸ਼ਨ ਅਤੇ ਨੰਬਰ ਵਗੈਰਾ ਦੱਸਣ ਦਾ ਮਕਸਦ ਇਹ ਹੁੰਦਾ, ਕੋਈ ਦੋਸਤ ਹਰ ਰੋਜ਼ ਨਵੇਂ ਐਡ ਹੋ ਰਹੇ ਨੇ, ਫਿਰ ਨਹੀਂ ਵੀ ਬੰਦੇ ਨੂੰ ਯਾਦ ਰਹਿੰਦਾ, ਚਲੋ ਉਹਨਾਂ ਨੂੰ ਪਤਾ ਲੱਗ ਜਾਏ ਸਾਡੀ ਇਹਨਾਂ ਦੀ ਲੋਕੇਸ਼ਨ ਹੈ। ਜੇ ਕਿਤੇ ਕੋਈ ਜਾਨਵਰ ਲੈਣਾ ਹੋਵੇ, ਆਉਣਾ ਹੋਵੇ, ਫਾਰਮ ਵਿਜ਼ਿਟ ਕਰਨਾ ਹੋਵੇ ਤਾਂ ਵੀ ਕਰ ਸਕਦਾ। ਉਸ ਤੋਂ ਇਲਾਵਾ ਦੋਸਤੋ ਸਾਡੇ ਨੰਬਰ ਡਿਸਕ੍ਰਿਪਸ਼ਨ ਵਿੱਚ ਅਸੀਂ ਦੇ ਦਿੰਦੇ ਹਾਂ, ਉੱਥੋਂ ਤੁਸੀਂ ਨੰਬਰ ਲਿਖ ਕੇ ਸੇਵ ਕਰ ਸਕਦੇ ਹੋ। ਈਮੋ, ਵਟਸਐਪ ਤਿੰਨੋਂ ਨੰਬਰਾਂ 'ਤੇ ਬਣੇ ਨੇ। ਹਾਜੀ ਮੁਹੰਮਦ ਅਸਲਮ ਵੜੈਚ ਮੇਰੇ ਵਾਲਦ ਸਾਹਿਬ ਦਾ ਨਾਮ ਹੈ ਦੋਸਤੋ, ਨੰਬਰ ਨੋਟ ਕਰ ਲਓ ਜੇ ਕਿਤੇ ਨੰਬਰ ਨੋਟ ਕਰਨੇ ਨੇ, ਲਿਖ ਲਓ, ਈਮੋ ਬਣਾ ਲਓ, ਵਟਸਐਪ ਆ ਜਾਏਗਾ ਸਾਡਾ। ਦੋਸਤੋ ਇੱਕ ਹੋਰ ਮੈਂ ਮਦਦ ਚਾਹਵਾਂਗਾ, ਮੈਂ ਗੱਲ ਕਰਨਾ ਚਾਹਵਾਂਗਾ, ਜ਼ਰੂਰ ਕਰਨ ਦਾ, ਭਰਾਵਾਂ ਨਾਲ ਬੰਦਾ ਕਰਦਾ ਰਹਿੰਦਾ ਗੱਲਬਾਤ। ਦੋਸਤੋ ਕਿ ਮੈਂ ਸਾਊਦੀ ਅਰੇਬੀਆ ਹੁੰਦਾ, ਠੀਕ ਹੈ, ਮੈਂ ਬਹੁਤ ਸੇ ਆਰਮੀ ਡੀ 'ਚ ਕੋਸ਼ਿਸ਼ ਕਰਨਾ, ਦੱਸਦੇ ਹਾਂ ਆਪਣਾ। ਅਤੇ ਦੋਸਤੋ ਮੈਂ ਜੋਬ ਕਰਨਾ ਵਾਂ, ਮੁਲਾਜ਼ਮਤ ਕਰਨਾ ਵਾਂ ਇੱਥੇ ਜਫਾਲੀ ਦੀ ਕੰਪਨੀ ਵਿੱਚ। ਦੋਸਤੋ ਦੇਰ ਸਵੇਰ ਹੋ ਸਕਦੀ ਹੈ, ਤੁਹਾਡੇ ਮੈਸੇਜ ਆਉਂਦੇ ਨੇ, ਤੁਹਾਡੀ ਕਾਲ ਆਉਂਦੀ ਹੈ, ਅਤੇ ਯਕੀਨ ਮੰਨੋ ਮੇਰੀ ਪੂਰੀ ਕੋਸ਼ਿਸ਼ ਹੁੰਦੀ ਕਿ ਮੈਂ ਤੁਹਾਨੂੰ ਉਸੇ ਟਾਈਮ ਰੀਪਲੇ ਕਰਾਂ, ਅਤੇ ਇਨਸ਼ਾਅੱਲਾ ਮੈਂ ਕਰਦਾ ਵੀ ਰਹਿੰਦਾ ਨਾਲ ਨਾਲ। ਅਤੇ ਜਿਸ ਟਾਈਮ ਮੈਂ ਵੇਰਾ ਨਾ ਫਾਰਗ ਹੁੰਦਾ, ਥੋੜ੍ਹਾ ਜਿਹਾ ਟਾਈਮ ਮਿਲਦਾ, ਅਤੇ ਦੋਸਤੋ ਕੋਲ ਲੇਟ ਹੋ ਜਾਏ, ਕਿਸੇ ਮੈਂ ਕੋਈ ਜਵਾਬ ਸਵਾਲ ਨਾ ਦੇ ਸਕਾਂ ਵਾਂ, ਅਤੇ ਦੋਸਤੋ ਮਾਜ਼ਰਤ, ਅਤੇ ਮਤਲਬ ਦੁਬਾਰਾ ਕਰ ਲਿਆ ਕਰੋ, ਮਿਹਰਬਾਨੀ ਤੁਹਾਡੀ, ਨਹੀਂ ਵੀ ਯਾਦ ਰਹਿੰਦਾ। ਦੋਸਤੋ ਮੈਂ ਕਈ ਵਾਰੀ ਮੈਸੇਜ ਕਰ ਲੱਗਦਾ ਈਮੋ 'ਤੇ, ਵਟਸਐਪ 'ਤੇ, ਉੱਥੋਂ ਕਾਲ ਆ ਜਾਂਦੀ, ਈਮੋ ਤੂੰ, ਵਟਸਐਪ ਤੂੰ, ਉਂਝ ਕਾਲ, ਕੰਪਨੀ ਦੀ ਕਾਲ, ਹਾਈ ਸਾਹਿਬ ਦੀ ਕਾਲ, ਕੋਈ ਦੋਸਤਾਂ ਦੀ ਕਾਲ, ਕੋਈ ਘਰੋਂ ਕਾਲ, ਉਹ ਮੈਸੇਜ ਉੱਥੇ ਦਾ ਉੱਥੇ ਰਹਿ ਜਾਂਦਾ, ਉਹ ਯਾਨੀ ਕਿ ਖਤਮ ਹੋ ਜਾਂਦਾ, ਅਤੇ ਨਹੀਂ ਵੀ ਯਾਦ ਰਹਿੰਦਾ। ਦੋਸਤੋ ਮੈਂ ਮਾਜ਼ਰਤ ਚਾਹੁੰਦਾ, ਜਿਹੜੇ ਦੋਸਤ ਨਾਰਾਜ਼ਗੀ ਬਿਲਕੁਲ ਨਹੀਂ ਦਿਲ 'ਚ ਰੱਖਣੀ, ਇਹ ਮਤ ਸਮਝਣ ਕਿ ਯਾਰ ਇਹਨਾਂ ਨੂੰ ਫਿੱਟ ਆ ਗਈ ਜਾਂ ਬੜੇ ਫਿੱਟੇ ਨੇ, ਦੋਸਤੋ ਬਿਲਕੁਲ ਕੋਈ ਫਿੱਟ ਨਹੀਂ, ਕੋਈ ਕੁਝ ਨਹੀਂ, ਇਨਸ਼ਾਅੱਲਾ ਅਸੀਂ ਤਾਬੇਦਾਰ ਹਾਂ ਤੁਹਾਡੇ, ਅਤੇ ਬਾਕੀ ਦੁਆ ਦੋਵਾਂ, ਤੁਸੀਂ ਸਾਡੇ ਵਾਸਤੇ ਦੁਆ ਕਰਨੀ, ਅਸੀਂ ਤੁਹਾਡੇ ਵਾਸਤੇ, ਬਾਕੀ ਅੱਲਾ ਪਾਕ ਇਨਸ਼ਾਅੱਲਾ ਬਿਹਤਰ ਕਰਦਾ। ਦੋਸਤੋ ਇੱਕ ਹੋਰ ਛੋਟੀ ਜਿਹੀ ਚੀਜ਼ ਮੈਂ ਤੁਹਾਡੇ ਨਾਲ ਅਰਜ਼ ਕਰਨਾ ਚਾਹਾਂਗਾ, ਦੋਸਤੋ ਕੱਲ੍ਹ ਵੀ ਕੁਝ ਭਾਈਆਂ ਨਾਲ ਗੱਪਸ਼ੱਪ ਹੋਈ, ਉਹਨਾਂ ਫਾਰਮ ਬਣਾਏ ਨੇ, ਜਕਾਰ ਮਾਲ ਰੱਖੇ ਨੇ, ਕੁਝ ਬੱਚੇ ਜਾਨ ਹੋ ਗਏ ਨੇ, ਕੁਝ ਦੋਸਤਾਂ ਦੇ, ਗਰਮੀ ਬਹੁਤ, ਮੈਂ ਅੱਗੇ ਹਰ ਵੀ ਗੱਲ। ਦੋਸਤੋ ਦੇਖੋ ਜਿਸ ਟਾਈਮ ਵੀ ਬੱਚਿਆਂ ਨੂੰ ਦੁੱਧ ਪਿਓ, ਗਾਵਾਂ ਦੇ ਹੋਣ ਜਾਂ ਮੱਝਾਂ ਦੇ ਹੋਣ, ਠੀਕ ਹੈ, ਉਹਨਾਂ ਨੂੰ ਥੋੜ੍ਹਾ ਜਿਹਨਾਂ ਨਾਲ ਖੋਲ ਦਿਓ, ਫਰੈਸ਼ ਹੋ ਜਾਣ। ਦੋਸਤੋ ਦੁੱਧ ਗਰਮ ਹੁੰਦਾ, ਬੋਲਾ ਫਿਰ ਉਸ ਤੋਂ ਜ਼ਿਆਦਾ ਗਰਮ ਹੁੰਦਾ, ਗਰਮੀ ਬਹੁਤ, ਠੀਕ ਹੈ, ਇਹਨਾਂ ਨੂੰ ਝੱਟ ਖੋਲ ਦਿਓ ਦੇ, ਠੀਕ ਹੈ, ਸਾਰੇ ਇੱਕੋ ਵਾਰੀ ਵੀ ਨਾ ਖੋਲ ਦਿਓ, ਉਹ ਸਾਰੇ ਅਤੇ ਭੱਜਦੇ ਰਹੋ ਦੇ ਸਾਡੇ, ਹੁਣ ਠੀਕ ਹੈ, ਉਹ ਦੋ ਚਾਰ ਖੋਲ ਦਿੰਦੇ ਨੇ, ਭੱਜ ਭੁਜ ਲੈਂਦੇ ਨੇ, ਫਿਰ ਦੋ ਚਾਰ ਖੋਲ ਦਿੰਦੇ ਨੇ ਕਿ ਚਲੋ ਦੁੱਧ ਪੀ ਕੇ ਨਾ, 15 ਮਿੰਟ, 10 ਮਿੰਟ, ਅੱਧਾ ਘੰਟਾ, ਘੰਟਾ ਫਿਰ ਤੋਂ ਲੈਣ, ਉਹ ਫਲ ਜਿਹੜੇ ਨੇ ਖੁਸ਼ ਹੋ ਜਾਂਦੇ ਨੇ, ਫਰੈਸ਼ ਹੋ ਜਾਂਦੇ ਨੇ, ਦੁੱਧ ਸ਼ੁੱਧ ਇੱਕ ਵਾਰੀ ਹਜ਼ਮ ਹੋ ਜਾਂਦਾ, ਫਿਰ ਬੈਠੇ ਰਹਿੰਦੇ ਨੇ। ਬਾਕੀ ਅੱਲਾ ਪਾਕ ਜ਼ਿੰਦਗੀ ਕਰੇ। ਦੋਸਤੋ ਇਹ ਜਿਹੜੇ ਫਲ ਹੁੰਦੇ ਨੇ, ਬੱਚੇ ਭਾਵੇਂ ਬੱਚੀਆਂ ਨੇ, ਬੱਚੇ ਨੇ, ਕੱਟੀਆਂ ਨੇ, ਕੱਟੇ ਨੇ, ਦੋਸਤੋ ਇਹ ਫਾਰਮ ਦੀ ਰੌਣਕ ਨੇ, ਠੀਕ ਹੈ, ਤੁਹਾਡਾ ਫਾਰਮ ਹੈ, ਤੁਹਾਡਾ ਡੇਰੀ ਫਾਰਮ ਹੈ, ਤੁਹਾਡਾ ਘਰ ਦੇ ਜਾਨਵਰ ਨੇ, ਦੋਸਤੋ ਫਾਰਮ ਦੀ ਤਰੱਕੀ ਦਾ ਦਾਰੋ ਮਦਾਰ ਇਹਨਾਂ 'ਤੇ ਵੀ, ਇਹ ਇਹਨਾਂ ਸਾਨੂੰ ਅੱਗੇ ਲੈ ਕੇ ਚੱਲਣਾ ਹੁੰਦਾ। ਦੋਸਤੋ ਇਨਸਾਨ ਇਤਨਾ ਜਾਨਵਰ ਮੁੱਲ ਨਹੀਂ ਲੈ ਸਕਦਾ, ਖਰੀਦ ਨਹੀਂ ਸਕਦਾ, ਲੇਕਿਨ ਇਹ ਸਾਲ ਡੇਢ ਸਾਲ ਬਾਅਦ ਇਹ ਗੱਲ ਆਉਣ, ਯਾਨੀ ਕਿ ਸਾਡੀ ਸਪੋਰਟ ਹੋ ਜਾਂਦੀ ਹੈ, ਬਹੁਤ ਸਾਡਾ ਯਾਨੀ ਕਿ ਫਰਕ ਪੈ ਜਾਂਦਾ। ਜਦੋਂ ਵੀ ਤੁਸੀਂ ਤਰੱਕੀ ਕਰਨੀ ਹੈ ਦੋਸਤੋ, ਇਹਨਾਂ ਬੱਚਿਆਂ ਦੀ ਵਜ੍ਹਾ ਤੋਂ ਕਰਨੀ ਹੈ, ਬੱਚੇ ਜਦੋਂ ਵੱਡੇ ਹੁੰਦੇ ਨੇ, ਜਵਾਨ ਸਾਲ ਡੇਢ, ਜੇ ਇਨਸਾਨ ਸੰਭਾਲ ਕੇ ਲੈ ਆਵੇ ਤਾਂ ਤਿਆਰ ਹੋ ਜਾਂਦੇ। ਅਤੇ ਮਾਸ਼ਾਅੱਲਾ ਸਾਡੀ 2-3 ਬੱਚੀਆਂ ਨੇ, ਘਰ ਦੀਆਂ ਵੀ ਨੇ, ਕੁਝ ਗਾਵਾਂ ਵਿਕੀਆਂ ਨੇ, ਸ਼ਹਿਰਯਾਰ ਆਰਫੋਰੀ ਨੇ, ਉਹਨਾਂ ਦੇ ਗਾਵਾਂ 2 ਸੂਈਆਂ ਨੇ, ਉਹਨਾਂ 2 ਬੱਚੇ ਦਿੱਤੇ ਨੇ, ਉਹਨਾਂ ਦਾ ਬੱਚਾ ਇੱਕ ਬੜਾ ਪਿਆਰਾ ਹੈ, ਚਿੱਟੀ ਗਾਂ ਜਿਹੜੀ ਸੂਈ ਨੇ ਉਹਦਾ ਸਭ ਤੋਂ ਪਿਆਰਾ ਬੱਚਾ ਉਹੀ ਹੈ, ਦੂਜੇ 'ਤੇ ਹੈ ਦੇਸੀ ਜੇ ਬੱਚੀਆਂ ਬੱਚੇ ਨੇ, ਸਾਹੀਵਾਲ ਅਤੇ ਚੋਲਸਤਾਨੀ, ਅਤੇ ਮਿਕਸ ਜੇ ਬੱਚੀਆਂ ਬੱਚੇ ਨੇ। ਚਲੋ ਜੀ, ਅਲਹਮਦੁਲਿਲਾ, ਅੱਲਾ ਪਾਕ ਇਹਨਾਂ ਦੀ ਜ਼ਿੰਦਗੀ ਕਰੇ, ਇਹਨਾਂ ਨੂੰ ਸਿਹਤ ਦੇ, ਅਤੇ ਇੰਜੇ ਅੱਲਾ ਕਰੇ ਤਾਂ ਨੱਸਦੇ ਖੇਡਦੇ ਰਹਿਣ ਅਤੇ ਤੰਦਰੁਸਤ ਰਹਿਣ, ਅਤੇ ਬਾਕੀ ਇਨਸ਼ਾਅੱਲਾ ਅੱਲਾ ਪਾਕ ਬਿਹਤਰ ਕਰੇ। ਤਾਂ ਦੋਸਤੋ ਮੈਂ ਨੰਬਰ ਲਿਖਾ ਦਿਆਂ, ਫਿਰ ਭਾਈਆਂ ਕਹਿਣਾ ਨੰਬਰ ਨਹੀਂ ਲਿਖਾਏ, 0-341-692-3205 ਇੱਕ ਜੈਜ਼ ਦਾ ਨੰਬਰ ਹੈ, 0-300-896-3690। ਦੋਸਤੋ ਇਹ ਹਾਜੀ ਮੁਹੰਮਦ ਅਸਲਮ ਲੈਜ ਮੇਰੇ ਵਾਲਦ ਸਾਹਿਬ ਦਾ ਨਾਮ ਹੈ, ਉਹਨਾਂ ਦੇ ਨੰਬਰ ਨੇ, ਈਮੋ, ਵਟਸਐਪ ਦੋਵਾਂ 'ਤੇ ਬਣੇ ਆ, ਤੁਸੀਂ ਨੰਬਰ ਸੇਵ ਕਰੋ ਕਿ ਈਮੋ ਵਟਸਐਪ ਆ ਜਾਏਗਾ। ਮੇਰਾ ਬਾਹਰ ਦਾ ਨੰਬਰ ਜੇ ਕਿਸੇ ਨੂੰ ਚਾਹੀਦਾ ਹੋਵੇ, 0-58-050-83। ਦੋਸਤੋ ਮੈਂ ਸਾਊਦੀ ਅਰੇਬੀਆ ਹੁੰਦਾ, ਜੱਦੇ ਵਿੱਚ ਹੁੰਦਾ,
ਜੇ ਕੋਈ ਗੱਲਬਾਤ ਪੁੱਛਣੀ ਹੋਵੇ ਤਾਂ ਵੀ ਤੁਸੀਂ ਵਟਸਐਪ ਇਮੋ ਰਾਬਤਾ ਕਰ ਸਕਦੇ ਹੋ। ਦੋਸਤੋ ਮੈਂ ਕਿਸੇ ਵਜ੍ਹਾ ਤੋਂ ਰੀਪਲੇ ਨਾ ਕਰ ਸਕਿਆ ਤਾਂ ਦੁਬਾਰਾ ਮੈਨੂੰ ਮੈਸੇਜ ਕਰ ਦਿਓ, ਈਮੋ ਵਟਸਐਪ 'ਤੇ ਬੈਲ ਮਾਰ ਦਿਓ, ਮੈਨੂੰ ਯਾਦ ਆ ਜਾਏ ਤਾਂ ਜਿਹੜੀ ਗੱਲ ਮੈਂ ਦੱਸ ਦਿਆਂਗਾ। ਜੇ ਕੋਈ ਦੇਰ ਸਵੇਰ ਹੋ ਜਾਏ ਦੋਸਤੋ ਮਾਜ਼ਰਤ, ਕੋਈ ਦਿਲੇ 'ਚ ਨਾਰਾਜ਼ਗੀ ਨਹੀਂ ਰੱਖਣੀ, ਕੋਈ ਰੰਜਿਸ਼, ਕੋਈ ਗਮ, ਬਾਕੀ ਸੌਦੇ ਨਸੀਬ ਦੇ, ਸੌਦਾ ਦੋਸਤੋ ਲੈਣਾ ਦੇਣਾ ਨਸੀਬ ਹੈ। ਦੇਖੋ ਜੋ ਅੱਲਾਹ ਪਾਕ ਕਰਦਾ ਬਿਹਤਰ ਕਰਦਾ, ਅਸੀਂ ਤੁਸੀਂ ਨਹੀਂ ਜਾਣਦੇ ਸਾਡੇ ਤੁਹਾਡੇ ਵਾਸਤੇ ਕੀ ਬਿਹਤਰ ਹੈ। ਅਗਲੀ ਵੀਡੀਓ ਤੱਕ ਦੋਸਤੋ ਇਜਾਜ਼ਤ ਚਾਹਵਾਂਗਾ, ਦੁਆਵਾਂ ਯਾਦ ਰੱਖਿਓ, ਆਪਣਾ ਖਿਆਲ ਰੱਖਿਓ। ਦੋਸਤੋ ਫਿਰ ਰਿਕੁਐਸਟ ਕਰਨ ਦਾ, ਵੀਡੀਓ ਲਾਈਕ ਕਰ ਦਿਆ ਕਰੋ, ਜੇ ਕੋਈ ਗੱਲ ਰਹਿ ਗਈ ਕਮੀ ਬੇਸ਼ੀ ਕਮੈਂਟ ਕਰ ਦਿਆ ਕਰੋ, ਇਨਸ਼ਾਅੱਲਾ ਮੈਂ ਜਵਾਬ ਜ਼ਰੂਰ ਦਿਆਂਗਾ। ਅੱਲਾਹ ਹਾਫਿਜ਼, ਆਪਣਾ ਖਿਆਲ ਰੱਖਿਓ ਅਤੇ ਦੁਆਵਾਂ ਯਾਦ ਰੱਖਿਓ।